सत श्री अकाल जी। इस वक्त खड़े हुए हैं असी मखू ब्लाक दे विच, बी डी पी ओ ब्लाक दे विच खड़न दा रीजन की आ साडे नाल तुसी देख सकते हो, जिथे किसान संघर्ष कमेटी कोटबुड्डा दे सीनियर आगू अंग्रेज सिंह जी बूटे वाला खड़े हुए ने, ते नाल ही उन्हां दे पिंड दे पतवंते सज्जन होर भी जिहड़े ओह सारे तुसी देख सकते हो किवें खड़े हुए ने। तो ये खड़े ने तो असी भी लंघ रहे थी, असी देखा भी इतने खड़े हुए अंग्रेज सिंह होनी, इन्होंने पूछिए की कारण आ भी क्यों इतने अज खड़े आ, क्यों कट्ठे होकर सारे इतने आए आ, तो फिर आप कैमरे में ही पुछते इन्हों भी की कारण की आ। हाँ जी अंग्रेज सिंह जी, जिमें दर्शकों को पहला दस चुका वा कि तुम इतने खड़े हुए थे इन्ने पतवंते लैके पिंड दे, की गल की कोई मसला उठा पिंड? सब तो पहला मैं कमल जी जी ढाडा ते देश विदेश वसदियां जिन्नियां भी मेरियां रब रूपी संगतां वा जिहड़ियां तपदा सच चैनल नूं प्यार करदियां, सब तो पहला मैं उन्हां नूं फतेह बुलाउणा। वाहिगुरु जी का खालसा वाहिगुरु जी की फतेह। ਤੁਹਾਡਾ सवाल सीगा कमलजीत जी भी इत्थे बी डी पी ओ दफ्तर ब्लाक दे विच पहुंचण दा जिहड़ा सबब किवें बणिया? सब तो पहला मैं दस दिया जिहड़े मेरे पिंड दे नाल जथेबंदी दे मैंबर आ, पिंड दे नंबरदार जी आ, जिहड़ा साडे पिंड बूटे वाले दे इक जिहड़ा छप्पड़ आ जी इक पिंड दा, जले रोडे वाला सड़क जाती है जिहड़ी, उस दे नाल जिहड़ा उस सड़क दे उपर जिहड़ा पिंड बूटे वाले दा इक छप्पड़ बनाया गया, मेन फिरनी आ वह हैगा छप्पड़ तकरीबन 5-6 कनाल दे विच जी। ते उस दी जिहड़ी खलाई आ, मेरी तां 28-29 साल दी उम्र हो चली, मेरी तां उम्र दे विच उहदी खलाई नहीं होई जी, 30 साल दे विच खलाई नहीं होई। बिल्कुल जी, ये तुसीं ऑन रिकॉर्ड कह रहे हो? बिल्कुल बिल्कुल जी, ऑन रिकॉर्ड कह रहे हां मैं, उहदी जिहड़ी खलाई बिल्कुल नहीं होई। ते हुण अज दे उहदे जिहड़े ताज़ा हालात की बने पए आ जी, ताज़ा हालातां दे मुताबिक जिहड़ा जिहड़ा छप्पड़ उह बिल्कुल भर चुका वा, अगे भी बड़ी वारी भर चुका सी, असीं आप ही जिहड़ा पिंड वासी जां आपदे सहयोग दे नाल उहनूं जिहड़ा टुल्लू पंप वगैरह ला के उहदा पाणी जिहड़ा फसलां नूं कढ के ते मतलब कि जिहड़ा नाल खेत आ उहनां च पाणी कढ लैंदे सी, तुसीं कम्म चलाऊ कर लैंदे सी? बिल्कुल, इक वारी कम्म चलाऊ कर लैंदे सीगे, कोई 10-20 दिन 50 दिन लंघ जांदे सीगे। हुण अज दे ताज़ा हालात बणे पए जी, उह छप्पड़ जिहड़ा फुल पाणी दे नाल भर के उह जिहड़ा पाणी आ गंदा उह जिहड़ी सड़क जांदी आ जी, उहदे विच अद्धा किलोमीटर दे विच, मैं तुहानूं फोटोआं वी दिंदा वां सारीयां, अद्धा किलोमीटर दे विच जिहड़ा 1.5-2 फुट जिहड़ा उह सड़क दे उप्पर पानी खड़ा होया वा, एक उत्थों जिहड़ी ढाणियां नूं रस्ता जांदा जी उसदे उपर जिहड़ा वा कोई 50-60 फुट पानी उधर नूं जा चुका। पिंड दे जिहड़े गुरद्वारा साहिब नूं जाण वाली जिहड़ी मेन गली आ जी, उसदे विच गंदे पानी ने पूरी उह ब्लॉक कीती होई आ, जिहड़ी गुरू घर नूं जांदी गली उहदे विच वी गंदा पानी खड़ गया, जिहड़ी गुरू घर नूं जाण वाली जिहड़ी फिर जिहड़ी गली आ जी उहदे विच वी जिहड़ा गंदा पानी खड़ा होया वा। सुबह जां शाम नूं जिहड़ियां संगतां जिहड़ियां गुरू महाराज नूं नतमस्तक होण लई जांदियां वा, उहनां नूं बहुत जड़ी भारी मुश्किल दा सामना करना पै रिहा जी, इस वार बीमारियां वी उहदे लई मच्छर ਪੈਦਾ ਹੁੰਦਾ ਹੋਣਾ। ਬਿਲਕੁਲ, ਜਿਹੜਾ ਲਾਗੇ ਦੇ ਜਿਹੜੇ ਉੱਥੇ ਕੋਈ 10-15-20 ਜਿਹੜੇ ਛੱਪੜ ਦੇ ਲਾਗੇ ਘਰ, ਉਹਨੂੰ ਬਹੁਤ ਜ਼ਿਆਦਾ ਜਿਹੜੀ ਆ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਵਾ, ਮੱਛਰ ਜਿਹੜਾ ਬਦਬੂ ਹੋਰ, ਜੇ ਤਾਂ ਇਸੇ ਤਰ੍ਹਾਂ ਰਿਹਾ ਮੈਂ ਤਾਂ ਥੋੜ੍ਹੇ ਟਾਈਮ ਦੇ ਵਿੱਚ ਜਿਹੜਾ ਉਹ ਲਾਗੇ ਲਾਗੇ ਘਰਾਂ ਨੂੰ ਕੋਈ ਨਾ ਕੋਈ ਭਿਆਨਕ ਬਿਮਾਰੀ ਦਾ ਉਹਨਾਂ ਸ਼ਿਕਾਰ ਹੋ ਜਾਣਾ। ਉਹ ਜਿਹੜਾ ਸੜਕ ਤੇ ਲੰਘਦੇ ਆ ਉਹ ਵੀ ਐਕਸੀਡੈਂਟ ਦਾ ਕਾਰਨ ਵੀ ਬਣ ਸਕਦਾ, ਕਿਉਂਕਿ ਪਾਣੀ ਉੱਥੇ ਖੜ ਜਾਂਦਾ ਹੋਣਾ, ਹੈ ਨਾ? ਬਿਲਕੁਲ ਜੀ ਬਿਲਕੁਲ, ਉਹ ਐਕਸੀਡੈਂਟ ਦਾ ਕਾਰਨ ਸਭ ਤੋਂ ਵੱਡਾ ਬਣਦਾ ਜੀ, ਪਾਣੀ ਉਹਦੇ ਵਿੱਚ ਖੜਾ, ਰਾਤ ਨੂੰ ਜਾਂ ਸਵੇਰ ਕਿਸੇ ਵਕਤ ਵੀ ਉਹ ਜਿਹੜਾ ਐਕਸੀਡੈਂਟ ਦਾ ਵੱਡੇ ਐਕਸੀਡੈਂਟ ਦਾ ਉਹਨੂੰ ਰੂਪ ਮਿਲ ਸਕਦਾ ਵਾ। ਪਰ ਇਹਦੇ ਵਿੱਚ ਜਿਹੜਾ ਵਾ ਮੈਂ ਗੱਲ ਕਰਾਂ ਹੁਣ ਪਿੰਡ ਦੀ ਪੰਚਾਇਤ ਦੀ, ਜਿਹੜਾ ਇਹਨਾਂ ਸਾਡੇ ਪਿੰਡ ਦੇ ਸਰਪੰਚ ਸਾਹਿਬ ਕੌਣ ਨੇ, ਕਿਹਦੇ ਕੋਲ ਇਸ ਵਕਤ ਪਿੰਡ ਦੇ ਅਧਿਕਾਰਤ ਕੰਮ ਕੀ ਕੌਣ ਕਰ ਰਿਹਾ? ਸਾਡੇ ਪਿੰਡ ਦੇ ਇਸ ਟਾਈਮ ਜਿਹੜੇ ਕੁਲਬੀਰ ਜੀਰੇ ਨੇ 150 ਦੇ ਵਿੱਚ ਸਰਪੰਚ ਬਣਾਏ ਸੀਗੇ, ਉਹਨਾਂ ਦੇ ਵਿੱਚ ਹੈਗਾ ਪ੍ਰਤਾਪ ਸਿੰਘ ਤੇ ਸਤਨਾਮ ਸਿੰਘ। ਮੈਂ ਹੁਣ ਜੇ ਤੁਸੀਂ ਗੱਲ ਛੇੜ ਲਈ ਮੈਂ ਉਹ ਗੱਲ ਦੱਸਣ ਲੱਗਾ ਤੁਹਾਨੂੰ, ਜਿਹੜਾ ਕੁਲਬੀਰ ਜੀਰਾ ਡੀ ਡੀ ਪੀ ਓ ਦੇ ਜਾਂ ਹੋਰ ਕਿਤੇ ਧਰਨੇ ਲਾ ਕੇ ਵੱਡੀਆਂ ਵੱਡੀਆਂ ਅੜੀਆਂ ਮਾਰਦਾ ਵੀ ਸਾਡੇ ਸਰਪੰਚਾਂ ਨੇ ਬਹੁਤ ਵੱਡਾ ਜਿਹੜਾ ਵਿਕਾਸ ਕੀਤਾ ਵਾ, ਮੈਂ ਕਹਿੰਦਾ ਵੀ ਠੀਕ ਆ ਤੁਸੀਂ ਕਹਿੰਦੇ ਜੇ ਅਸੀਂ ਵਿਕਾਸ ਕੀਤਾ ਵਾ, ਪਰ ਮੈਂ ਕੁਲਬੀਰ ਸਿੰਘ ਜੀਰਾ ਨੂੰ ਮੈਂ ਕਹਿਣਾ ਚਾਹੁੰਦਾ ਵਾਂ, ਜੀਰਾ ਸਾਹਿਬ ਜੇ ਤੁਹਾਡੇ ਸਰਪੰਚਾਂ ਨੇ ਵਿਕਾਸ ਕੀਤਾ ਵਾ ਤੇ ਸਾਡੇ 150 ਵਾਲੇ ਸਰਪੰਚ ਨੇ ਪਿੰਡ ਦਾ ਵਿਕਾਸ ਕਿਉਂ ਨਹੀਂ ਕੀਤਾ? ਠੀਕ ਆ ਜੇ 17 ਸਾਲਾਂ ਤੋਂ ਅਸੀਂ ਸਾਡੇ ਲੋਕਾਂ ਨੂੰ ਗਲੀਆਂ ਨਾਲੀਆਂ ਦੇ ਵਿੱਚ ਹੀ ਉਲਝਾ ਕੇ ਰੱਖਿਆ ਹੋਇਆ ਵਾ, ਠੀਕ ਆ ਜੇ ਗਲੀ ਨਾਲੀ ਦੇ ਵਿੱਚ ਤੁਸੀਂ ਕਿਤੇ ਇੱਟ ਲਾ ਵੀ ਦਿੱਤੀ ਉਹ ਤੁਹਾਡਾ ਫਰਜ਼ ਆ, ਉਹ ਲਾਉਣੀ ਬਣਦੀ ਆ, ਠੀਕ ਆ। ਪਰ ਅੱਜ ਤੁਸੀਂ ਤਾਜ਼ਾ ਹਾਲਾਤ ਜਾ ਕੇ ਪਿੰਡ ਦੇ ਵਿੱਚ ਵੇਖੋ, ਪਿੰਡ ਦੇ ਛੱਪੜ ਦਾ ਕੀ ਹਾਲ ਆ, ਪਿੰਡ ਦੇ ਵਿਕਾਸ ਦਾ ਕੀ ਹਾਲ ਆ? ਤੁਸੀਂ ਇੱਕ ਪਾਸੇ ਤੇ ਕਹਿੰਦੇ ਡਿੰਗਾਂ ਮਾਰਦੇ ਜੇ ਵੀ ਸਾਡੇ ਸਰਪੰਚਾਂ ਨੇ ਬਹੁਤ ਜਿਹੜਾ ਵੱਡਾ ਵਿਕਾਸ ਕੀਤਾ ਵਾ, ਮੈਨੂੰ ਇਸ ਗੱਲ ਦਾ ਉਹਨਾਂ ਦਾ ਕਹਿਣਾ ਵਾ ਕਿ ਜਿਹੜੇ ਸਾਡੇ ਸਰਪੰਚ ਆ ਉਹ ਪੂਰੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ 'ਤੇ ਕੰਮ ਕੀਤਾ ਜਿਹੜੇ ਸਾਡੇ ਸਰਪੰਚਾਂ ਨੇ।
ਮੈਂ ਕਹਿੰਦਾ ਜੀ ਪਤਾ ਨਹੀਂ ਉਹ ਕਿਹੜੇ ਸਰਪੰਚ ਆ ਜਿਨ੍ਹਾਂ ਨੇ ਪੰਜਾਬ ਪੱਧਰ ਵੱਡੇ ਪੱਧਰ 'ਤੇ ਕੰਮ ਕੀਤਾ, ਸਾਡੇ ਪਿੰਡ ਤਾਂ ਜਿਹੜਾ ਕੋਈ ਇਹੋ ਜਿਹਾ ਕੋਈ ਕੰਮ ਨਹੀਂ ਹੋਇਆ ਜਿਹੜਾ ਹੁਣ ਇੱਧਰ ਵੇਖੋ ਜੀ ਇਹਨਾਂ ਦਾ ਵਿਕਾਸ ਤੁਹਾਨੂੰ ਮੈਂ ਦੱਸ ਦਿੰਦਾ। ਸ਼ਾਇਦ ਕੁਲਬੀਰ ਜੀਰਾ ਜੇ ਵਿਧਾਨ ਸਭਾ ਹਲਕਾ ਜੀਰਾ ਦੇ ਵਿੱਚ ਵੋਟਾਂ ਪਵਾ ਲੈਂਦਾ ਅਤੇ ਵੋਟਾਂ ਦੇ ਨਾਲ ਜਿਹੜੇ ਸਰਪੰਚ ਚੁਣੇ ਜਾਂਦੇ ਹੋ ਸਕਦਾ ਉਹ ਸਰਪੰਚ ਜਿਹੜੇ ਲੋਕਾਂ ਦੇ ਕੰਮ ਕਰਦੇ, ਕਿਉਂਕਿ ਇਹਨਾਂ ਨੂੰ ਕਿਹੜਾ ਲੋਕਾਂ ਦੀ ਕੋਈ ਸਾਰ, ਲੋਕਤੰਤਰ ਦਾ ਤਾਂ ਪਹਿਲਾਂ ਕੁਲਬੀਰ ਜੀਰਾ ਹੋਣਾ ਨੇ ਆਪ ਧਾਨ ਕੀਤਾ। ਉਹਦਾ ਵੀ ਸ਼ਰਮ ਵੀ ਹੁੰਦੀ ਹੈ ਨਾ ਭਾਈ, ਮੈਨੂੰ ਵੋਟਾਂ ਪਾਈਆਂ ਇਹਨਾਂ ਦਾ ਮੈਂ ਕੰਮ ਕਰ ਦੇਵਾਂ, ਇਸ ਤਰ੍ਹਾਂ ਵੀ ਹੁੰਦਾ। ਉਹੀ ਗੱਲ ਦੇ ਨਾਲ ਤੁਹਾਨੂੰ ਮੈਂ ਜੋੜਨ ਜਾ ਰਿਹਾ ਸੀ ਵੀ ਜੇ ਪਿੰਡ ਦੇ ਵਿੱਚ ਉਹਨਾਂ ਵੋਟਾਂ ਲਾਈਆਂ ਹੁੰਦੀਆਂ ਤੇ ਆਹ ਜਿਹੜੇ ਲੋਕ ਮੇਰੇ ਨਾਲ ਖੜੇ ਆ ਕੇ ਮੇਰੇ ਕੋਲ ਕਹਿਣ ਦੇ ਵੀ ਸਾਡਾ ਦੁੱਖ ਦਰਦ ਰੋਈਏ ਅਫਸਰਾਂ ਕੋਲ ਜਾ ਕੇ, ਉਹ ਲੋਕ ਸਰਪੰਚ ਨੂੰ ਕਹਿੰਦੇ ਕਿਉਂਕਿ ਸਰਪੰਚ ਨੇ ਉਹਨਾਂ ਤੁਹਾਨੂੰ ਵੋਟਾਂ ਹੀ ਨਹੀਂ ਲਈਆਂ। ਕੁਲਬੀਰ ਜੀਰੇ ਵਰਗੀਆਂ ਨੇ ਕਾਂਗਰਸ ਸਰਕਾਰ ਨੇ ਜਿਹੜਾ ਵੋਟ ਪਾਉਣ ਦਾ ਮਤਦਾਨ ਹੱਕ ਆ ਜਿਹੜਾ ਉਹ ਲੋਕਾਂ ਤੋਂ ਖੋਹ ਲਿਆ ਤੇ ਛੱਪੜਾਂ ਦੀ ਸਫਾਈ ਤੇ ਪਿੰਡ ਦਾ ਵਿਕਾਸ ਕਿਵੇਂ ਹੋਊਗਾ ਜੀ? ਹੁਣ ਤੁਹਾਨੂੰ ਮੈਂ ਵਿਕਾਸ ਦੀ ਗੱਲ ਦੱਸਦਾ, ਕੁਲਬੀਰ ਜੀਰੇ ਦੇ 150 ਵਾਲੇ ਸਰਪੰਚ ਨੇ ਵਿਕਾਸ ਕੀ ਕਰਨਾ ਸੀਗਾ? ਪਿੰਡ ਦੇ ਵਿੱਚ ਜਿਹੜਾ ਜਵਾਕਾਂ ਦੇ ਬੱਚਿਆਂ ਦੇ ਖੇਡਣ ਵਾਲਾ ਗਰਾਊਂਡ ਸੀਗਾ, ਉੱਥੇ ਜਿਹੜੇ ਬੱਚੇ ਕੋਈ ਜਿੰਮ ਲਾਉਂਦੇ ਸੀਗੇ ਜਾਂ ਉੱਥੇ ਕਬੱਡੀ ਖੇਡਦੇ ਸੀ ਜਾਂ ਕੋਈ ਵਾਲੀਬਾਲ ਖੇਡਦੇ ਸੀਗੇ, ਉਸ ਗਰਾਊਂਡ ਨੂੰ ਜਿਹੜਾ ਬੰਦ ਕਰਕੇ ਉੱਥੇ ਪਾਰਕ ਬਣਾਤੀ ਆ ਜੀ। ਠੀਕ ਹੈ, ਉਸ ਪਾਰਕ ਦੇ ਵਿੱਚ ਕਿੰਨੇ ਜਾਣਾ? ਜੇਕਰ ਆਪਣਾ ਨੌਜਵਾਨ ਖੇਡਾਂ ਦੇ ਵਿੱਚ ਪ੍ਰਫੁੱਲਤ ਹੀ ਨਹੀਂ ਹੋਊਗਾ, ਅੱਜ ਆਪਣਾ ਨੌਜਵਾਨ ਵਰਗ ਆ ਜਿਹੜਾ ਜਿਹੜਾ ਸਭ ਤੋਂ ਪਹਿਲਾਂ ਤਾਂ ਸਰਕਾਰ ਦੀਆਂ ਮਾੜੀਆਂ ਜਿਹੜੀਆਂ ਕਾਰਗੁਜ਼ਾਰੀਆਂ ਦੇ ਕਾਰਨ ਜਿਹੜੇ ਆਪਣੀ ਪੰਜਾਬ ਦੀ ਜਿਹੜੀ ਨੌਜਵਾਨੀ ਆ ਜਿਹੜੀ ਕਰੀਮ ਆ ਉਹ ਪਹਿਲਾਂ ਜਿਹੜੀਆਂ ਜਹਾਜ਼ਾਂ ਦੇ ਜਹਾਜ਼ ਭਰ ਕੇ ਜਿਹੜੀ ਬਾਹਰ ਜਾ ਰਹੀ ਆ, ਉਸ ਤੋਂ ਬਾਅਦ ਟੈਲੈਂਟ ਸਾਰਾ ਬਾਹਰ ਚਲਾ ਗਿਆ, ਬਾਹਰ ਜਾ ਰਿਹਾ ਜੀ। ਉਸ ਤੋਂ ਬਾਅਦ ਜਿਹੜੀ ਰਹਿੰਦ ਖੂੰਹਦ ਬਚ ਜਾਂਦੀ ਉਹ ਜਿਹੜੇ ਸਾਡੇ ਪੰਜਾਬ ਨੂੰ ਜਿਹੜੀ ਬਹੁਤ ਵੱਡੀ ਇੱਕ ਜਿਹੜੀ ਆ ਕਲੰਕ ਲੱਗਾ ਹੋਇਆ ਚਿੱਟੇ ਨਾਂ ਦਾ ਨਸ਼ਾ, ਉਹ ਨਸ਼ੇ ਦੀ ਭੇਟ ਚੜ੍ਹ ਕੇ ਆਪਣੇ ਜਿਹੜੇ ਨੌਜਵਾਨ ਆਪਦੀ ਜੀਵਨ ਲੀਲਾ ਖਰਾਬ ਖਤਮ ਕਰ ਰਹੇ ਆ। ਜੇਕਰ ਅਸੀਂ ਇਸ ਦੇ ਜ਼ਿੰਮੇਵਾਰ ਅਸੀਂ ਵੀ, ਜੇਕਰ ਅਸੀਂ ਉਹ ਜਿਹੜਾ ਗਰਾਊਂਡ ਢਾ ਕੇ ਉੱਥੇ ਪਾਰਕ ਬਣਾਤੀ ਆ, ਜੇ ਸਾਡੇ ਨੌਜਵਾਨ ਹੀ ਹੋਣਗੇ ਤਾਂ ਪਾਰਕ 'ਚ ਕਿੰਨੇ ਘੁੰਮਣਾ? ਇਹ ਵਿਕਾਸ ਕੀਤਾ ਜਿਹਨਾਂ ਸਰਪੰਚਾਂ ਨੇ ਪਿੰਡਾਂ ਦੇ ਵਿੱਚ? ਨਹੀਂ, ਤੁਸੀਂ ਤੇ ਇਹ ਗੱਲ ਕਰ ਦਿੱਤੀ ਚਲੋ ਉਹਨਾਂ ਸਰਪੰਚਾਂ ਦੀ, ਹੁਣ ਤੁਸੀਂ ਵਿੱਚੇ ਗੱਲ ਕਰ ਲਈ ਕਿ ਚਿੱਟੇ ਦੀ, ਤੇ ਆਪਾਂ ਹੁਣ ਗੱਲ ਕਰਦੇ ਹਾਂ ਕਿ ਮੌਜੂਦਾ ਸਰਕਾਰ ਜਿਹੜੀ ਮੌਜੂਦਾ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਆ, ਤੇ ਤੁਸੀਂ ਕੁਲਬੀਰ ਜੀਰੇ ਦੇ ਬਾਰੇ ਚਲੋ ਦੱਸ ਦਿੱਤਾ ਕਿ ਉਹਨਾਂ ਦੇ ਸਰਪੰਚਾਂ ਨੇ ਪਿਛਲੇ ਨਹੀਂ ਵਿਕਾਸ ਕੀਤਾ, ਹੁਣ 2 ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ ਵੀ, ਤੇ ਇਹਦੇ ਵਿੱਚ ਜਿਹੜਾ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਮੈਂ 30 ਦਿਨਾਂ ਦੇ ਵਿੱਚ ਚਿੱਟਾ ਖਤਮ ਕਰ ਦੂੰਗਾ, ਚਿੱਟਾ ਤਾਂ ਵੈਸੇ ਖਤਮ ਹੋ ਗਿਆ ਹੋਣਾ ਵਾ ਹੁਣ ਉਦਾਂ ਹੀ, ਤੇ ਫਿਰ ਉਹ ਕੰਮ ਕਿਵੇਂ ਚੱਲ ਰਿਹਾ ਪਿੰਡ ਦੇ ਵਿੱਚ ਜਿਹੜਾ 2 ਸਾਲ ਦੇ ਵਿੱਚ? ਵੇਖੋ ਜੀ, ਜਿਹੜੀ ਭਗਵੰਤ ਮਾਨ ਦੀ ਸਰਕਾਰ ਆਈ ਸੀਗੀ ਨਾ ਆਮ ਆਦਮੀ ਪਾਰਟੀ ਸਰਕਾਰ, ਇਹਨਾਂ ਨੇ ਇੱਕੇ ਜ਼ਬਾਨ 'ਤੇ ਲਿਆਂਦੀ ਵੀ ਸਾਡੀ ਸਰਕਾਰ ਜਿਹੜੀ ਬਦਲਾਅ ਦੀ ਸਰਕਾਰ ਹੋਊਗੀ। ਅਸੀਂ ਸਾਡੀ ਸਰਕਾਰ ਨੇ ਜੋ ਇਹਨਾਂ 70-75 ਸਾਲ ਪਹਿਲੀਆਂ ਸਰਕਾਰਾਂ ਨੇ ਕੀਤਾ ਉਹਦੇ ਉਲਟ ਬਦਲਾਅ ਦੇ ਕੰਮ ਲਿਆਵਾਂਗੇ। ਇਹਨਾਂ ਸਭ ਤੋਂ ਵੱਡੀ ਗਰੰਟੀ ਦਿੱਤੀ ਵੀ ਪੰਜਾਬ ਨੂੰ ਜਿਹੜਾ ਕੋਹੜ ਲੱਗਾ ਨਾ ਚਿੱਟੇ ਦਾ, ਚਿੱਟਾ ਖਤਮ ਕਰਾਂਗੇ, ਚਿੱਟਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਫੜਾਂਗੇ, ਤੇ ਜਿਹੜਾ ਚਿੱਟੇ ਨੂੰ ਖਤਮ ਕਰਾਂਗੇ, ਦਫ਼ਤਰਾਂ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰਾਂਗੇ, ਤੇ ਜਿਹੜੇ ਬੇਰੁਜ਼ਗਾਰ ਨੌਜਵਾਨ ਫਿਰਦੇ ਉਹਨਾਂ ਨੌਕਰੀਆਂ ਦੇਵਾਂਗੇ। ਪਰ ਹੋਇਆ ਉਸਦੇ ਜਿਹੜਾ ਹੋਇਆ ਉਸਦੇ ਉਲਟਾ ਸਭ ਕੁਛ, ਜੱਜ ਚਿੱਟੇ ਦੀ ਗੱਲ ਕਰੀਏ ਉਸੇ ਤਰ੍ਹਾਂ ਪੰਜਾਬ ਦੇ ਵਿੱਚ ਚਿੱਟਾ ਵੇਖ ਰਿਹਾ, ਉਸੇ ਤਰ੍ਹਾਂ ਵੱਡੇ ਸਮਗਲਰ ਜਿਹੜੇ ਉਹ ਚਿੱਟੇ ਦੇ ਵਿੱਚ ਅੱਜ ਵੀ ਜੇ ਫੜਦੇ ਆ ਨਾ, ਕਹਿੰਦੇ ਅਸੀਂ ਫੜ ਲਿਆ ਉੱਥੋਂ, ਫੜ ਲਿਆ ਇੱਥੋਂ, ਫੜ ਲਿਆ, ਉਹ ਨਿੱਕੀਆਂ ਮੱਛੀਆਂ ਫੜਦੇ ਆ, ਜਿੰਨਾ ਚਿਰ ਵੱਡੇ ਮਗਰਮੱਛ ਨਹੀਂ ਫੜੇ ਜਾਂਦੇ ਨਿੱਕੀਆਂ ਮੱਛੀਆਂ ਫੜਿਆਂ ਦਾ ਕੀ ਆ? ਠੀਕ ਆ ਨਾ ਜੀ, ਉਸ ਦੇ ਵਿੱਚ ਕੀ ਆ ਵੀ ਜੇ ਆਪਾਂ ਅੱਜ ਦੇ ਮੌਜੂਦਾ ਇਹਨਾਂ ਹਾਲਾਤਾਂ ਦੀ ਗੱਲ ਕਰੀਏ, ਆਪਾਂ ਮੌਜੂਦਾ ਵਿਧਾਇਕ ਦੀ ਗੱਲ ਕਰੀਏ, ਨਰੇਸ਼ ਕਟਾਰੀਆ ਸਾਹਿਬ ਜਿਹੜੇ ਆਪਣੇ ਜੀਰਾ ਹਲਕੇ ਦੇ MLA ਆ, ਹੁਣ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਤੁਸੀਂ ਕਿੱਥੇ ਸੁੱਤੇ ਪਏ ਜੇ? ਕੁੰਭਕਰਨੀ ਨਹੀਂ ਪਤਾ ਨਹੀਂ ਤੁਸੀਂ ਕਿਤਾਬੀ ਕੀੜੇ, ਜਿਵੇਂ ਕਹਿੰਦੇ ਨਾ ਵੀ ਉਹ ਮੀਡੀਆ ਦੇ ਵਿੱਚ ਗੱਲ ਕਰ ਲਈ ਤੇ ਉਹ ਗੱਲ ਕਰਕੇ ਤੇ ਉਸ ਤੋਂ ਬਾਅਦ ਗਰਾਊਂਡ ਤੇ ਵੀ ਵਿਚਰੋ, ਗਰਾਊਂਡ ਤੇ ਵਿਚਰ ਕੇ ਇਹ ਵੇਖੋ ਵੀ ਪਿੰਡਾਂ ਦਾ ਤਾਜ਼ਾ ਸਥਿਤੀ ਕੀ ਆ, ਜਿਹੜੇ ਪਿੰਡਾਂ ਦੇ ਕੜਾਮ ਚੌਧਰੀ ਆ, ਪਿੰਡਾਂ ਦੇ ਕੜਾਮ ਚੌਧਰੀਆਂ ਦੇ ਸਿਰ ਤੇ ਹੀ ਜਿਹੜਾ ਧਰਤੀ ਤੋਂ 5-5 ਫੁੱਟ ਉੱਚੇ ਨਾ ਤੁਰੇ ਫਿਰੋ, ਲੋਕਾਂ ਦੇ ਵਿੱਚ ਵਿਚਰੋ, ਲੋਕਾਂ ਦੇ ਵਿੱਚ ਵਿਚਰ ਕੇ ਗਰਾਊਂਡ ਲੈਵਲ ਤੇ ਰਿਪੋਰਟ ਵੇਖੋ ਕੀ ਜੇ ਆਪਣੇ ਪਿੰਡ ਦਾ। ਮੈਂ ਤੁਹਾਨੂੰ ਨਹੀਂ, ਮੈਂ ਲੋਕਾਂ ਦੇ ਵਿਚਰਨ ਦੀ ਗੱਲ ਚਲੋ ਬਾਅਦ ਚ ਕਰਦਾ ਕਿ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਤੇ ਮੈਨੂੰ ਲੱਗਦਾ ਜਿਹੜੇ PA ਨੇ ਆਪਣੇ ਕਟਾਰੀਆ ਸਾਹਿਬ ਦੇ, ਉਹ ਤੁਹਾਡੇ ਪਿੰਡ ਦੇ ਨੇ? ਬਿਲਕੁਲ ਜੀ, ਮੈਂ ਹੁਣ ਤੁਸੀਂ ਗੱਲ PA ਸਾਹਿਬ ਦੀ ਕੀਤੀ ਆ, ਜਿਹੜੇ ਸਾਡੇ ਕਟਾਰੀਆ ਸਾਹਿਬ ਜਿਹੜੇ ਮੌਜੂਦਾ ਵਿਧਾਇਕ ਆ, ਜਿਨ੍ਹਾਂ ਨੇ ਉਹਨੂੰ ਆਪਾਂ ਨਿੱਜੀ PA ਜਿਨ੍ਹਾਂ ਨੂੰ ਲਾਇਆ, ਉਹ ਜੇ PA ਸਾਹਿਬ ਸਾਡੇ ਪਿੰਡ ਦੇ ਆ, ਹੁਣ ਸਾਡੇ ਪਿੰਡੋਂ ਕਟਾਰੀਆ ਸਾਹਿਬ ਨੂੰ ਪਤਾ ਵੀ ਕਿੰਨੀਆਂ ਵੋਟਾਂ PA ਸਾਹਿਬ ਨੇ ਪਵਾਈਆਂ ਇਹਨਾਂ ਨੂੰ, ਠੀਕ ਹੈ ਨਾ ਜੀ, ਜੇ 550 ਵੋਟ ਆ 47-47 ਵੋਟਾਂ ਆਮ ਆਦਮੀ ਪਾਰਟੀ ਨੂੰ ਪਿੰਡ ਬੂਟੇਵਾਲਾ ਦੇ ਵਿੱਚੋਂ ਪਈਆਂ ਜੀ। ਜੇਕਰ ਇਹ ਗਰਾਊਂਡ, ਜੇ ਕਟਾਰੀਆ ਸਾਹਿਬ ਗਰਾਊਂਡ ਲੈਵਲ ਤੇ ਵਿਚਰਨਗੇ, ਲੋਕਾਂ ਦੀ ਬਾਹ ਫੜਨਗੇ, ਹੋ ਸਕਦਾ ਵੀ ਹੜਤਾਲੀਆਂ ਤੋਂ 400 ਵੋਟ ਵੀ ਪਵੇ, ਤੇ ਜੇਕਰ PA ਦੇ ਮਗਰ ਲੱਗ ਕੇ ਤੇ ਧਰਤੀ ਤੋਂ 5-5 ਫੁੱਟ ਉੱਤੇ ਹੀ ਤੁਰੇ ਫਿਰਦੇ ਰਹੇ ਤੇ ਹੋ ਸਕਦਾ ਅਗਲੀ ਵਾਰੀ ਇੱਕ ਵਾਰ ਪਵੇ। ਐਰਕੀ ਕਿੰਨੀਆਂ ਵੋਟਾਂ ਪਈਆਂ ਸੀ? 48 ਵੋਟਾਂ ਪਈਆਂ ਜੀ। ਤੇ ਟੋਟਲ ਵੋਟਾਂ ਕਿੰਨੀਆਂ ਤੁਹਾਡੇ ਪਿੰਡ? ਟੋਟਲ ਵੋਟਾਂ ਇਸ ਵਾਰ ਜਿਹੜੀਆਂ 542 ਪੋਲ ਹੋਈਆਂ ਸੀਗੀਆਂ ਜੀ। 542 ਚੋਂ 48 ਪਈਆਂ ਤੇ 500 ਜਿਹੜੀਆਂ ਦੂਜੀ ਪਾਰਟੀਆਂ ਲੈ ਗਈਆਂ, ਬਹੁਤ ਦੂਜੀਆਂ ਪਾਰਟੀਆਂ ਦੇ ਵਿੱਚ ਖਿੰਡੀਆਂ ਪੁੰਡੀਆਂ ਗਈਆਂ। ਆਮ ਆਦਮੀ ਪਾਰਟੀ ਨੂੰ 48 ਵੋਟਾਂ ਪਈਆਂ,
पर मैं फिर भी कटारिया साहब नूं बेनती करदा वी पिंडां दे विच विचरो लोकां दा जिहड़ा विकास होण वाला जिवें हुण बीडीपीओ कोल असीं आए हां इह जिहड़े मसले रहि गए इहनां मसलिआं नूं विचारो ते लोक जिहड़ा तुहाडे नाल जुड़नगे नहीं ते जिहड़े तुहाडे नाल चंदबंदी हैगे इह वी भज जाणे आ पीए दे सिर ते ना भज्जे फिरो तुसीं हुण इह ते सारीआं गल्लां करदीआं बीडीपीओ साहब नूं मिले मंग पत्र तुसीं दे दित्ता हां चलो मैं लंघन डिया सी चलो तुहानूं मिल लिया चलो वधिया गल होगी लोकां च वी गल पहुंचूगी ते पर हुण बीडीपीओ साहब ने की तुहानूं भरोसा दित्ता वा अगे अगली कारवाई की हो रही आ वेखो जी असी जिहड़ा एक अज चेतावनी पत्र बनाया सीगा चेतावनी पत्र बना के असी बीडीपीओ नूं साहब नूं देता वा उत्थे सैकटरी साहब नूं बीडीपीओ साहब ने बुलाया सी उहनां नूं सारी स्थिति तों जाणू करवा दित्ता वा वी पिंड दा सरपंच वी इस बाबत कुछ नहीं कर रिहा ਤੁਹਾਡੇ ਸੈਕਟਰੀ ਸਾਹਿਬ ਕੌਣ ਨੇ ਸੈਕਟਰੀ ਸਾਹਿਬ ਹਰਜਿੰਦਰ ਸਿੰਘ ਆ ਤੇ ਬੀਡੀਪੀਓ ਸਾਹਿਬ ਨਾਲ ਗੱਲ ਹੋ ਗਈ ਆ ਵੀ ਤੁਸੀਂ ਜਿਹੜਾ ਉਹਨਾਂ ਨੂੰ ਇਸ ਜਿਹੜਾ ਸਾਡਾ ਇਹ ਮਸਲਾ ਇਹਨੂੰ ਅਮਲੀ ਜਾਮੇ ਦਾ ਰੂਪ ਦਿੱਤਾ ਜਾਵੇ ਜੇਕਰ ਇਹ ਮਸਲਾ ਸਾਡਾ ਤੁਰੰਤ ਫੌਰੀ ਨਹੀਂ ਹੱਲ ਹੁੰਦਾ ਅੱਜ ਜਾਂ ਭਲਕ ਦੇ ਵਿੱਚ ਤਾਂ ਅਸੀਂ ਸਾਫ਼ ਸ਼ਬਦਾਂ ਦੇ ਵਿੱਚ ਬੀਡੀਪੀਓ ਸਾਹਿਬ ਨੂੰ ਕਹਿਤਾ ਵਾ ਵੀ ਸਾਡੀ ਜਥੇਬੰਦੀ ਆਪਣੀ ਜਿਹੜੀ ਮੀਟਿੰਗ ਲਾ ਕੇ ਫੌਰੀ ਤਿੱਖੇ ਸੰਘਰਸ਼ ਦਾ ਐਲਾਨ ਕਰੂਗੀ ਉਸ ਸੰਘਰਸ਼ ਦੇ ਵਿੱਚ ਬੀਡੀਪੀਓ ਦਫ਼ਤਰ ਵੀ ਘੇਰਿਆ ਜਾ ਸਕਦਾ ਵਾ ਆਪਣੇ ਲਾਗੇ ਉੱਥੇ ਟ੍ਰੇਨ ਵੀ ਹੈਗੀ ਟਰੈਕ ਵੀ ਹੈਗਾ ਵਾ ਲਾਗੇ ਰੋਡ ਵੀ ਬੂਟੇ ਵਾਲਾ ਜਾਂ ਕੁਛ ਵੀ ਮੌਕੇ 'ਤੇ ਕੋਈ ਵੀ ਫੈਸਲਾ ਆ ਸਕਦਾ ਜੇਕਰ ਇਸ ਮਸਲੇ ਦਾ ਹੱਲ ਨਹੀਂ ਹੁੰਦਾ ਜੇਕਰ ਇਹ ਕੋਈ ਵੀ ਸਾਨੂੰ ਸੰਘਰਸ਼ ਵਿੱਢਣਾ ਪਿਆ ਇਸ ਦੀ ਜ਼ਿੰਮੇਵਾਰ ਆ ਪੰਜਾਬ ਸਰਕਾਰ ਹੋਊਗੀ ਇੱਥੋਂ ਦਾ ਹਲਕਾ ਵਿਧਾਇਕ ਹੋਊਗਾ ਪਿੰਡ ਦਾ ਸਰਪੰਚ ਹੋਊਗਾ ਅਤੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੋਊਗਾ ਤੁਸੀਂ ਪਿੰਡ ਦੇ ਸਰਪੰਚ ਦੀ ਗੱਲ ਕੀਤੀ ਪਿੰਡ ਦੇ ਸਰਪੰਚ ਦੀ ਇਹ ਤਾਂ ਫਿਰ ਇਹ ਉਹਨਾਂ ਦਾ ਤਾਂ ਕਹਿਣਾ ਹੋ ਜਾਣਾ ਕਿ ਸਾਡੀ ਤਾਂ ਸਰਕਾਰ ਨਹੀਂ ਸਾਨੂੰ ਤਾਂ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਸਾਡੀ ਤਾਂ ਪਾਵਰ ਨਹੀਂ ਵੇਖੋ ਜੀ ਪਾਵਰ ਕਿਹਦੇ ਕੋਲ ਆ ਜੇ ਪਿੰਡ ਦਾ ਸਰਪੰਚ ਉਹ ਆ ਨਾ ਹੁਣ ਪਿੱਛੇ ਜੇ ਸਰਕਾਰ ਨੇ ਜਿਹੜੀਆਂ ਪੰਚਾਇਤਾਂ ਭੰਗ ਕੀਤੀਆਂ ਸੀ ਇਹਨਾਂ ਹਾਈਕੋਰਟ ਦੇ ਰੇਟ ਪਾ ਕੇ ਬਹਾਲਕੀ ਕਰਾਈਆਂ ਨਾ ਹੁਣ ਕੁਲਬੀਰ ਜੀਰਾ ਕਹਿੰਦਾ ਵੀ ਮੇਰੇ ਸਰਪੰਚਾਂ ਕੋਲ ਅਧਿਕਾਰ ਨਹੀਂ ਹੈਗਾ ਕੁਲਬੀਰ ਜੀਰਾ ਆਪ ਹੀ ਜਿਹੜੇ ਸਰਪੰਚ ਨੂੰ ਵਧਾਈਆਂ ਦੇਣ ਦਿਆ ਵਾ ਵੀ ਤੁਹਾਡੀ ਜਿਹੜੀ ਪਾਵਰ ਫਿਰ ਤੋਂ ਦੁਬਾਰਾ ਬਹਾਲ ਕਰਾਤੀ ਆ ਸਾਬਕਾ ਤੋਂ ਮੌਜੂਦਾ ਜੇ ਸਰਪੰਚ ਬਣਾਤੇ ਆ ਤੇ ਫਿਰ ਪਾਵਰ ਕਿੱਧਰ ਚਲੇਗੀ ਸਰਪੰਚ ਦੀ ਹਾਂ ਮਤਲਬ ਕਿ ਦੱਸੋ ਇਹਨਾਂ ਦਾ ਕਹਿਣਾ ਸਹੀ ਹੈ ਕਿ ਇੱਕ ਬੰਨੇ ਤੇ ਜੀਰਾ ਸਾਹਿਬ ਕਹਿੰਦੇ ਆ ਕਿ ਵਧਾਈਆਂ ਦਿੰਦੇ ਕਿ ਦੁਬਾਰਾ ਤੁਹਾਨੂੰ ਅਸੀਂ ਸਰਪੰਚ ਬਣਾ ਦਿੱਤਾ ਫਿਰ ਪਾਵਰ ਆ ਗਈ ਤੇ ਦੂਜੇ ਬੰਨੇ ਜੇ ਸਰਪੰਚ ਕਹਿ ਰਿਹਾ ਕਿ ਸਾਡੇ ਕੋਲ ਤਾਂ ਪਾਵਰ ਨਹੀਂ ਕਿਉਂਕਿ ਸਰਕਾਰ ਨਹੀਂ ਹੈਗੀ ਤੇ ਫਿਰ ਹੁਣ ਅਗਲੀ ਕਾਰਵਾਈ ਤੁਸੀਂ ਕੀ ਜੇ ਨਹੀਂ ਕੋਈ ਗੱਲਬਾਤ ਬਣਦੀ ਧਰਨਾ ਹੀ ਲਾਓਗੇ ਕਿਉਂਕਿ ਵੇਖੋ ਆਪਣਾ ਪ੍ਰਧਾਨ ਸਾਹਿਬ ਗੱਲ ਇਸ ਤਰ੍ਹਾਂ ਵਾ ਕਿ ਇੱਕ ਪਿੰਡ ਦੇ ਛੱਪੜ ਦੀ ਖਲਾਈ ਨੂੰ ਲੈ ਕੇ ਇਹ ਇੱਕ ਮੰਦਭਾਗੀ ਗੱਲ ਨਹੀਂ ਲੱਗਦੀ ਤੁਹਾਨੂੰ ਇੱਕ ਲੋਕਤੰਤਰ ਦੇ ਵਿੱਚ ਕਿ ਪਿੰਡ ਦੀ ਛੱਪੜ ਦੀ ਖਲਾਈ ਨੂੰ ਲੈ ਕੇ ਧਰਨੇ ਲਾਉਣੇ ਪੈਣ ਉਹ ਫਿਰ ਹੁਣ ਸਰਕਾਰ ਸੋਚੇ ਜਾਂ ਪ੍ਰਸ਼ਾਸਨ ਛੋਟੇ ਵੇਖੋ ਨਿੱਕਾ ਜਿਹਾ ਕੰਮ ਆ ਛੱਪੜ ਦੀ ਖਲਾਈ ਵਾਸਤੇ ਵੀ ਮੁੱਢਲਾ ਕੰਮ ਆ ਮੁੱਢਲਾ ਜੇ ਛੱਪੜ ਦੀ ਪਿੰਡ ਦੇ ਛੱਪੜ ਦੀ ਖਲਾਈ ਵਾਸਤੇ ਵੀ ਸਾਨੂੰ ਧਰਨਾ ਲਾਉਣਾ ਪਿਆ ਜਾਂ ਧਰਨਾ ਲਾ ਕੇ ਸਾਨੂੰ ਛੱਪੜ ਦੀ ਖਲਾਈ ਕਰਾਉਣੀ ਪਈ ਦੱਸੋ ਵੀ ਇਹ ਕਿੱਡੀ ਸ਼ਰਮਿੰਦਗੀ ਦੀ ਗੱਲ ਹੈ ਸਰਕਾਰ ਵਾਸਤੇ ਤੇ ਹਲਕਾ ਵਿਧਾਇਕ ਵਾਸਤੇ ਲੋਕਤੰਤਰ ਦੇ ਮੂੰਹ ਤੇ ਚਪੇੜ ਆ ਲੋਕਤੰਤਰ ਦੇ ਮੂੰਹ ਤੇ ਕਰਾਰੀ ਚਪੇੜ ਆ ਜੀ ਜਿਹੜਾ ਫਿਰ ਛੱਪੜ ਦੇ ਲਾਗੇ ਉਹ ਰਸਤਾ ਲੰਘਦਾ ਕੋਈ ਤਕਰੀਬਨ 8-10 ਪਿੰਡਾਂ ਨੂੰ ਜਾਂਦਾ ਸਿਰਫ ਬੂਟੇਵਾਲ ਦੇ ਪਿੰਡ ਨਹੀਂ ਉੱਥੇ ਖੱਜਲ ਖਵਾਰ ਹੋਏ 8-10 ਪਿੰਡਾਂ ਦੇ ਜਿਹੜੇ ਲੋਕ ਉੱਥੇ ਖੱਜਲ ਖਵਾਰ ਹੋ ਰਹੇ ਆ ਜੀ ਓਕੇ ਇਹ ਜੇ ਦੱਸੋ ਜੀ ਜੋ ਪ੍ਰਧਾਨ ਸਾਹਿਬ ਨੇ ਕਿਹਾ ਸੱਚਾਈ ਹੈ ਗੱਲ ਦੇ ਵਿੱਚ ਬਿਲਕੁਲ ਸੱਚਾਈ ਹੈ ਜੇ ਤੁਸੀਂ ਇੰਨੇ ਜਾਣੇ ਅੱਜ ਲਾਇਓ ਨਾਲ ਸਹਿਮਤ ਹੋ ਪ੍ਰਧਾਨ ਸਾਹਿਬ ਦੇ ਹਾਂਜੀ ਹਾਂਜੀ ਬੋਲ ਕੇ ਥੋੜਾ ਉੱਚੀ ਦੱਸ ਦਿਓ ਕਿ ਸਹਿਮਤ ਹੋ ਸਾਰੇ ਜਾਣੇ ਕੈਮਰਾਮੈਨ ਨੂੰ ਕਹਿੰਦੇ ਪੂਰੇ ਸਾਰੇ ਜਿਹੜੇ ਦਿਖਾ ਦਿਓ ਹੋਰ ਕੋਈ ਪ੍ਰਧਾਨ ਸਾਹਿਬ ਕੋਈ ਹੋਰ ਦਿਲ ਦੀ ਗੱਲ ਤਾਂ ਨਹੀਂ ਕੋਈ ਰਹਿ ਗਈ ਜਿਹੜੀ ਦੱਸ ਸਕਦੇ ਹੋਣ ਬਸ ਇਹੋ ਹੀ ਹੈ ਜੀ ਗੱਲਾਂ ਬਾਕੀ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹਨਾਂ ਵੱਲ ਖਾਸ ਧਿਆਨ ਦੇਣਾ ਚਾਹੀਦਾ ਵਾ ਲੋਕ ਕਿਉਂਕਿ ਇਹ ਜਿਹੜੇ ਨਿੱਕੇ ਨਿੱਕੇ ਮਸਲੇ ਆ ਨਾ ਜੀ ਇਹਨਾਂ ਨੂੰ ਆਪ ਹੀ ਪ੍ਰਸ਼ਾਸਨ ਨੂੰ ਇਹਨਾਂ ਨੂੰ ਵੇਖ ਕੇ ਤੇ ਇਹਨਾਂ ਨੂੰ ਗਾਈਡ ਕਰਨਾ ਚਾਹੀਦਾ ਤੇ ਇਹਨਾਂ ਦੇ ਮਸਲੇ ਹੱਲ ਮੌਕੇ ਤੇ ਕਰਵਾਉਣਾ ਚਾਹੀਦਾ ਤਾਂ ਜੋ ਸਾਨੂੰ ਇਹਨਾਂ ਖੱਜਲ ਖਵਾਰ ਲੋਕਾਂ ਨੂੰ ਇਹਨਾਂ ਦਫ਼ਤਰਾਂ ਦੇ ਵਿੱਚ ਨਾ ਜਿਹੜਾ ਖੱਜਲ ਖਵਾਰੀ ਦਾ ਸਾਹਮਣਾ ਕਰਨਾ ਪਵੇ ਦਸਕੋ ਗੱਲਬਾਤ ਤੁਸੀਂ ਸਾਰੀ ਸੁਣ ਲਈ ਆ ਪ੍ਰਧਾਨ ਸਾਹਿਬ ਦੀ ਜੇਕਰ ਗੱਲ ਨੂੰ ਦੇਖਿਆ ਜਾਵੇ ਤੇ ਇੱਕ ਛੋਟੀ ਜਿਹੀ ਵੀ ਆ ਤੇ ਪਰ ਜੇ ਉਹਨੂੰ ਦੂਜੇ ਪੱਲੇ ਦੇਖਿਆ ਜਾਵੇ ਤੇ ਬਹੁਤ ਵੱਡੀ ਗੱਲ ਆ ਕਿਉਂਕਿ ਇੱਕ ਛੱਪੜ ਦੀ ਖਲਾਈ ਗਲੀਆਂ ਨਾਲੀਆਂ ਇਹ ਪਿੰਡ ਦੇ ਮੁੱਢਲੇ ਕੰਮ ਹੁੰਦੇ ਆ ਪੰਚਾਇਤਾਂ ਦੇ ਮੁੱਢਲੇ ਕੰਮ ਜਿਹਨਾਂ ਨੂੰ ਕਹਿ ਦਈਏ ਕਿ ਸ਼ੁਰੂਆਤ ਹੀ ਕਰਨੀ ਉਹਨਾਂ ਨੇ ਇਹਨਾਂ ਕੰਮਾਂ ਦੇ ਉੱਤੋਂ ਪਰ ਜੇਕਰ ਇਹਨਾਂ ਕੰਮਾਂ ਨੂੰ ਕਰਾਉਣ ਵਾਸਤੇ ਵੀ ਪਿੰਡ ਦੇ ਲੋਕਾਂ ਨੂੰ ਆਪਣੀ ਇੰਨੀ એનર્ਜੀ ਵੇਸਟ ਕਰਨੀ ਪਵੇ ਧਰਨੇ ਲਾਉਣ ਦੀ ਨੌਬਤ ਆ ਜਾਵੇ ਬੀਡੀਪੀਓ ਦਫ਼ਤਰ ਤੱਕ ਆਣ ਕੇ ਮੰਗ ਪੱਤਰ ਦੇਣ ਦੀ ਨੌਬਤ ਆ ਜਾਵੇ ਤਾਂ ਮੈਂ ਕਹਿੰਦਾ ਕਿ ਇੱਥੇ ਲੋਕਤੰਤਰ ਜਿਹੜਾ ਵਾ ਉਹ ਕਿਤੇ ਵੀ ਜੇਕਰ ਬੈਠਾ ਹੋਵੇ ਕਿਤੇ ਵੇਖਦਾ ਉਹ ਹੱਸਦਾ ਹੋਊਗਾ ਕਿ ਮੇਰਾ ਨਾਂ ਵਰਤ ਵਰਤ ਕੇ ਕੀ ਕਰੀ ਜਾਂਦੇ ਆ ਮੈਂ ਤਾਂ ਕਿਤੇ ਇੱਥੇ ਹੈ ਹੀ ਨਹੀਂ ਤੇ ਇਸ ਕਰਕੇ ਅਸੀਂ ਵੀ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਮੰਗ ਆ ਉਹਨੂੰ ਜਾਇਜ਼ ਮੰਗ ਆ ਉਹਨੂੰ ਫੌਰੀ ਤੌਰ 'ਤੇ ਹੱਲ ਕੀਤਾ ਜਾਵੇ ਤਾਂ ਕਿ ਜਿਹੜੇ ਉੱਥੇ ਲੋਕ ਵਾ ਜਿਹੜੇ ਉੱਥੇ ਲੱਗੇ ਤਾਂ ਕਿ ਘਰ ਆ ਜਾਂ ਜਿੰਨੇ ਵੀ ਲੰਘਣ ਵਾਲੇ ਲੋਕ ਆ ਜਾਂ ਜਿੰਨਾ ਲੋਕਾਂ ਦਾ ਉੱਥੇ ਸਾਰੇ ਪਿੰਡ ਦੇ ਲੋਕਾਂ ਦਾ ਉੱਥੇ ਪਾਣੀ ਆਉਂਦਾ ਵਾ ਉਹਨਾਂ ਨੂੰ ਜਿਹੜੀ ਆ ਉਹ ਰਾਹਤ ਮਹਿਸੂਸ ਹੋ ਸਕੇ ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ ਸਤਿ ਸ੍ਰੀ ਅਕਾਲ ਜੀ